ਨਾਰਥ ਇੰਡੀਆ ਤੋਂ ਕਰੀਬ 5,000 ਦੇ ਕਰੀਬ ਜਿਹੜੇ ਸੈਂਪਲ ਸਾਡੇ ਕੋਲ ਕਲੈਕਟ ਹੋ ਗਏ ਆ, ਤੇ ਉਹਦੇ ਵਿੱਚੋਂ ਕਰੀਬ ਅਸੀਂ ਕੋਈ 1,200 ਦੇ ਆਸ-ਪਾਸ ਜਿਹੜਾ ਸੈਂਪਲ ਹੁਣ ਤੱਕ ਚੈੱਕ ਕਰ ਚੁੱਕੇ ਹਾਂ। ਸਿਰਫ ਪੰਜਾਬ ਗਵਰਨਮੈਂਟ ਆਫ ਇੰਡੀਆ ਦੀਆਂ ਵਰਬਲ ਇੰਸਟਰਕਸ਼ਨਸ ਸਾਨੂੰ ਉਹਨਾਂ ਦੇ ਆਫੀਸਰਸ ਵੱਲੋਂ ਮਿਲੀਆਂ ਕਿ ਹੁਣ ਸਾਨੂੰ ਟੋਟਲੀ ਜਿਹੜਾ ਆ ਪੋਲਟਰੀ ਫਾਰਮਰਸ ਐਂਡ ਬੈਕਯਾਰਡ ਪੋਲਟਰੀ 'ਤੇ ਜ਼ਿਆਦਾ ਕੰਸਨਟ੍ਰੇਟ ਕਰਨ ਦੀ ਲੋੜ ਹੈ, ਅਤੇ ਜੇ ਕੋਈ ਇੱਕਾ ਦੁੱਕਾ ਮਾਈਗ੍ਰੇਟਰੀ ਬਰਡਸ ਦੀ ਡੈਥ ਹੁੰਦੀ ਹੈ ਉਹਦੇ 'ਤੇ ਕੋਈ ਇੰਨਾ ਪੈਨਿਕ ਹੋਣ ਦੀ ਲੋੜ ਨਹੀਂ। ਮੇਨ ਇਸ਼ੂ ਜਿਹੜਾ ਸਾਡਾ ਕਮਰਸ਼ੀਅਲ ਪੋਲਟਰੀ ਦੇ ਵਿੱਚ, ਜੇ ਸਾਨੂੰ ਜਲਦੀ ਪਤਾ ਲੱਗ ਜੂਗਾ ਅਸੀਂ ਉਸ ਸੰਭਾਵਨਾ ਨੂੰ ਰੋਕ ਸਕਦੇ ਹਾਂ। ਅਤੇ ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਸੀਗਾ ਕਿ ਪਹਿਲਾਂ ਕੋਈ ਵੀ ਕੇਸ ਸਸਪੈਕਟ ਨਹੀਂ ਪਾਇਆ ਗਿਆ ਸੀ। ਕੱਲ੍ਹ ਸਾਨੂੰ ਡੇਰਾਬੱਸੀ ਤੋਂ ਕੁਝ ਸੈਂਪਲ ਮਿਲੇ ਸੀਗੇ, ਉਹਨਾਂ ਸੈਂਪਲਾਂ ਨੂੰ ਜਦੋਂ ਅਸੀਂ ਡਿਪਟੀ ਡਾਇਰੈਕਟਰ ਆਪਣੇ ਮੋਹਾਲੀ ਵੱਲੋਂ ਭੇਜਿਆ ਗਿਆ ਸੀ, ਅਤੇ ਕਮਰਸ਼ੀਅਲ ਪੋਲਟਰੀ ਫਾਰਮ ਸੀ ਅਲਫਾ ਅਤੇ ਰੋਇਲ ਫਾਰਮ, ਉਹਨਾਂ ਦੇ ਫਾਰਮਾਂ ਦੇ ਜੋ ਸਾਨੂੰ ਬਰਡ ਮਿਲੇ ਸੀ ਜਾਂ ਜਿਹੜੇ ਵੀ ਸਵੈਬ ਭੇਜੇ ਸੀਗੇ, ਜਦੋਂ ਅਸੀਂ ਉਹਨਾਂ ਨੂੰ ਇੱਥੇ ਲਗਾਇਆ ਤਾਂ ਉਹਨਾਂ ਦੇ ਵਿੱਚ ਸਾਨੂੰ ਬਰਡ ਫਲੂ ਵਰਗੇ ਲੱਛਣ ਮਿਲੇ, ਕਿਉਂਕਿ ਸਾਡੀ ਲੈਬ ਜਿਹੜੀ ਹੈ ਇਹ ਉਸ ਨੂੰ ਕਨਫਰਮ ਨਹੀਂ ਕਰ ਸਕਦੀ। ਅਸੀਂ ਉਹ ਜਿਹੜੇ ਸੈਂਪਲ ਆ ਅੱਜ ਭੋਪਾਲ ਲਈ ਕੋਰੀਅਰ ਕਰਵਾ ਦਿੱਤੇ ਗਏ ਆ, ਅਤੇ ਉਹਨਾਂ ਦਾ ਜਿਹੜਾ ਰਿਜ਼ਲਟ ਹੈ ਵਿਦਨ 4 ਕੁ ਦਿਨ ਦੇ ਵਿੱਚ ਵਾਪਸ ਉਹ ਸਾਨੂੰ ਮਿਲ ਜਾਏਗਾ।